ਪੁੱਛੋ ਪਹਿਲੇ ਸਰ ਗੱਲ ਇਹ ਆ ਵੀ ਕੋਈ ਲਫਜ਼ ਨਹੀਂ ਇਸ ਦੁੱਖ ਨੂੰ ਲਫਜ਼ਾਂ 'ਚ ਜ਼ਾਹਰ ਨਹੀਂ ਕੀਤਾ ਜਾ ਸਕਦਾ। ਬਹੁਤ ਵੱਡਾ ਦੁਕਾਨ ਦਾ ਔਰ ਮੈਂ ਨਹੀਂ ਸਮਝਦਾ ਵੀ ਇੰਨੀ ਵੱਡੀ ਦੁਕਾਨ ਦੀ ਭਰਮਾਈ ਕਿਵੇਂ ਹੋਊਗੀ। ਸਰਦਾਰ ਬਚਨ ਸਿੰਘ ਹੋਣੀ ਸਾਡੇ ਬੜੇ ਪੁਰਾਣੇ ਸਾਥੀ ਸੀ, ਉਹਨਾਂ ਦੀ ਇਹ ਦੋਤਾ ਸੀਗਾ, ਬੇਟੀ ਉਹਨਾਂ ਕੋਲ ਇੱਥੇ ਰਹਿੰਦੀ ਸੀ। ਔਰ ਤੁਸੀਂ ਦੇਖਿਆ ਤਾਂ ਬੱਚਾ 1 ਸਾਲ ਦਾ, ਉਹਦਾ ਅਜੇ ਜਨਮ ਦਿਨ ਹੈ। ਔਰ ਐਡੀ ਵੱਡੀ ਟ੍ਰੈਜਡੀ ਵੀ ਬੱਚੇ ਨੇ ਅੱਜ ਉਹਨੇ ਛਾਵਾਂ ਨਾਲ ਇਹਨੂੰ ਮੁਬਾਰਕ ਦੇਣੀ ਸੀ, ਅੱਜ ਉਹ ਆਪਣੇ ਬਰਥਡੇ ਵਾਲੇ ਦਿਨ ਆਪਣੇ ਬਾਪ ਦੀ ਅਗਨੀ ਨੂੰ, ਮੈਨੂੰ ਸਮਝ ਨਹੀਂ ਲੱਗਦੀ, ਕੋਈ ਲਫਜ਼ ਨਹੀਂ ਭਾਅ ਜੀ। ਪਰਮੇਸ਼ੁਰ ਕਿਰਪਾ ਕਰੇ। ਇਹ ਗੁਰਪ੍ਰੀਤ ਕੱਲ੍ਹ ਅਸੀਂ ਇਕੱਠੇ ਸਾਂ, ਦੁਪਹਿਰੇ ਰੋਟੀ ਇਕੱਠਿਆਂ ਖਾਧੀ ਆ, ਫਿਰ ਉਸ ਤੋਂ ਬਾਅਦ ਇਹ ਚਲੇ ਗਿਆ। ਪਤਾ ਨਹੀਂ ਸੀ ਵੀ ਅਗਲੇ ਦਿਨ ਇਹੋ ਜਿਹੀ ਖਬਰ ਆਉਣੀ ਆ। ਮੇਰੀ ਇਹੋ ਹੀ ਆ ਵੀ ਇਹ ਡਿਊਟੀ 'ਤੇ ਗਿਆ, ਇਹਦੀ ਕੋਈ ਭਰਮਾਈ ਨਹੀਂ ਹੋ ਸਕਦੀ, ਨਾ ਹੀ ਕੋਈ ਐਸੀ ਚੀਜ਼ ਆ ਜੋ ਇਹਦੀ ਪੂਰਾ ਕਰ ਸਕੇ। ਪਰ ਸਰਕਾਰ ਔਰ ਸਮਾਜ ਪਰਿਵਾਰ ਨੂੰ ਸੰਭਾਲੇ, ਮੇਰੀ ਇਹੋ ਹੀ ਗੁਜ਼ਾਰਿਸ਼ ਅਤੇ ਬੇਨਤੀ। ਸਵੇਰੇ ਪਤਾ ਚੱਲਾ ਸਰ ਕਿ SSC ਮਤਲਬ ਪਲੱਸ ਮੁਲਾਜ਼ਮ ਕੀ ਗਾੜੀ ਐਕਸੀਡੈਂਟ ਹੋ ਗਿਆ, ਤੋ ਫਿਰ ਘਰ ਵਾਲੇ ਚਲ ਗਏ ਆ, ਤੋ ਮਤਲਬ ਕਨਫਰਮ ਨਹੀਂ ਥਾ ਕਿ ਵਹਾਂ ਜਾ ਕੇ ਪਤਾ ਚੱਲਾ ਕਿ ਸਾਡੀ ਕੁੜੀ ਵੀ ਡੈਥ ਹੋ ਗਈ ਹੈ। ਤੋ ਆ ਗਏ ਦੇਖ ਰਹੇ ਹੋ ਆਪ ਲੋਕ, ਆ ਗਏ ਆ, ਤੋ ਡੈਡ ਬੋਡੀ ਆ ਗਈ ਆ। ਹੋਰ ਬਾਕੀ ਕਬ ਬਰਤੀ ਹੋਈ ਹੈ, ਕਬ ਨੌਕਰੀ ਜਾਣ? 1 ਸਾਲ ਹੋ ਗਿਆ ਸਰ ਕੁੜੀ ਨੂੰ, ਤੋ ਡਿਊਟੀ ਕਰਕੇ ਹੀ ਘਰ ਆ ਰਹੀ ਸੀ। ਕਹਾਂ ਪੇ ਥੀ ਇਹ ਪਤਾ ਜਲੰਧਰ ਬਤਾ ਰਹੇ ਥੇ, ਠੀਕ ਹੈ ਜੀ, ਅਤੇ ਵਾਪਸੀ ਘਰ ਆ ਰਹੇ ਥੇ, ਸਾਰੇ ਮੁਲਾਜ਼ਮ ਸਾਰੇ ਇਕੱਠੇ ਥੇ। ਤੋ ਫੈਮਿਲੀ ਮੇਂ ਜੀ ਇੱਕ ਬ੍ਰਦਰ ਹੈ, ਸਿਸਟਰ ਹੈ, ਤੋ ਡੈਡੀ ਮੰਮੀ ਹੈ।